थोड़ा सा टाइम दो ते मैं शॉपिंग कर लिया। शॉपिंग? जी पर शॉपिंग तो 2 दिन पहले तक की थी। कोई चीजा रह गई है ते फिर ताई मैं आही हूं कहन के आओ। हाँ ठीक है कहना, पर नाल तो फिर ड्राइवर ना कहीं चलना। ड्राइवर ते जुलदा रहंदा है, मैं चाहनी है तुसी मेरे नाल चलो। फजलू, ओए फजलू, मैं तेरे ना फजलू में भेजना, मेरा कोई लाजमी काम है, ठीक है ना? फजलू को बुलाने आ, फजलू, ओए, ओए फजलू, जी साहब जी। बुरा, हाँ जी ते जल्दी शापन करते दूजे रस्ता बाजार वाला शापन करो। साहब जी मैं क्यों ना वैसा, पर मेरा जो ना जरा बेगम साहब का महंगा पैर वैसी क्योंकि मैं भी क्यों आपके वास्ते कपड़े के इंसान, मैं उसे एक नवा सूट देख के आया था, मैं वो के इंसान तो पिछले महीने के अंक देते हैं कपड़े। पिछले महीने के गिनते तो पिछले महीने दे तेरी तनखा भी जो पैसे कट गए सा ते मैं फिर पटराले में जो कट के इंसान। और बबली गल बड़ी सोहनी आता है, तू इसे भी मान के चलो खेला तो कुछ चाहिए। अच्छा ठीक है, पर एक गल में दसें जे कोई मर्जी है जाके नहीं पेट्रोल के पैसे ना कटी। ना ना मैं क्यों चोरी करा, मैं तो बात भी साहब दस छोड़ना ना, ये चोरी तो नहीं होनी। अच्छा बाबा जे कोई मर्जी है के नहीं, मां देर होंदी। हाँ चलो तू सुना मैं कह रहा, क्यों आया तू? उस्ताद मेरा तेरे नाल एक काम है। तेरा क्या काम है? मैं हाजिर हूँ उस्ताद। तू गुले नहीं दसा मैं ड्राइवरी सीखनी है। इस बीच क्या मुश्किल है, मेरी रोजी लाग वैसी यार। उस्ताद रोजी लाग वैसी इस तरह के मतलब है? इस तरह मतलब है ना, मैं ड्राइवरी सिखा सा ना तो उसका 5,000 रुपया कैन सा। उस्ताद मैं 5,000 तो चाह दे सा, लेकिन मजे की एक गल दसना। मजे की गल? के मजे की गल दस। उस्ताद असानी मशे पे एक बंदा है ते उसको दुबई दे वीजे आए देने। वो यार उसा मेरा भी दस ना, मैं भी दुबई जुलना, पर मेरे को पैसे नहीं ना हो यार। उस्ताद गड्डी किसती है? तेरी गल दी मैं समझ नहीं आई, तले ले ना ते मैं समझा ना जरा। हाँ हूँ दस के आखने। हूँ कोई मुश्किल ही नहीं, गड्डी बेचो ते आधे पैसे तुसी के ना आधे में ते जुलने दो एक दुबई ना 2,50,000 रुपये फालतू दे सना। हला मेरा काम हो वैसी दुबई का? हाँ हाँ मैं गारंटी देना, तू बेफिक्र हो जल तू गड्डी बेच। मैं कल ही जुलना शुरू में ते गड़ियाँ बेच सट। उस्ताद गड्डी बेचना पहले मेरा हाथ से दकरा। अला एक गल है फिर गड़ी। अच्छा बहुत मजा आया शॉपिंग का। मेरा दिमाग ना खराब करी, सारी चीज अपने से की दिया है। तेरो जड़े तो सब सोने के टॉप्स के देने, वो कोई शॉपिंग नहीं? टॉप्स के देने कोई शॉपिंग तो नहीं होनी, मेरा तो सारा सामान रह गया, शाल रह गई, कपड़े रह गए मेरे, मैं कब का सारा सामान रह गया। अच्छा तो तुसी अपने सब अंदर जोड़ के चाह के ना या माँ कह रहे थे मैं चल रहा ऐसे। मैं तेरी शक्ल कहाँ छोड़ सा, अगर आज तो बात मैं ना लिया के अपने से शॉपिंग करने मेरे से कोई चीज के नहीं है। अच्छा अच्छा फिर तुसी जानो ते सब जाने मैं जो ने दसियां कपड़े दे जावा दफा जो मर्जी है। चल बे ओए थे बे ओए यार
ਉਹ ਦੱਸ ਨਾ ਯਾਰ ਉਹ ਕਿਹੜੀਆਂ ਗੱਲਾਂ ਕਰਦਾ ਪਾਗਲ ਨਾ ਹੋਵੇ ਤੇ ਉਹ ਯਾਰਾ ਉਸਾ ਛੋੜ ਹਾਂ ਮੈਂ ਗੱਲ ਯਾਦ ਆ ਗਈ ਬੜੇ ਮਜ਼ੇ ਦੀ ਕੀ ਗੱਲ ਸੁਣਾ ਨਾ ਉਹ ਮੇਰੇ ਜਿਹੜੇ ਦਾਨ ਨਹੀਂ ਕਦੇ ਹਾਂ ਉਹ ਮੈਂ ਅੱਜ ਵੇਚ ਆਈ 2,50,000 ਦੇ ਨਾ ਯਾਰ ਹਾਂ ਨਾ ਮੈਂ ਤੇ ਆਪਣਾ ਬੰਦੋਬਸਤ ਕਰ ਰਿਹਾ ਪਰ ਤੋਂ ਤਾਂ ਆਪਣਾ ਕਿਤੇ ਬੰਦੋਬਸਤ ਕੋਈ ਜੀ ਹਾਂ ਮੇਰਾ ਤੇ ਬੰਦੋਬਸਤ ਹੋਏ ਤੇ ਹਲਾ ਹਾਂ ਪਰ ਇੱਕ ਗੱਲ ਦੱਸੀ ਕਿ ਉਹ ਦਾਨ ਤੂੰ ਬੜੀ ਮਹਿੰਗੀ ਚਾਹ ਕੇ ਦੇ ਉਹ ਯਾਰ ਖੈਰ ਕੋਈ ਗੱਲ ਨਹੀਂ ਉਹ ਇੱਕ ਦੋ ਮਹੀਨੇ ਦੀ ਗੱਲ ਹੈ 1,00,000 ਤਨਖਾਹ ਤੇ ਦੋ ਮਹੀਨੇ ਮੈਂ ਮੌਕੇ ਸੋ ਹਾਂ ਇਹ ਗੱਲ ਤੇ ਹੈ ਤੇ ਦੁਬਈ ਤੇ ਜੁਲਸਾ ਨਾ ਹਾਂ ਦੁਬਈ ਦੇ ਮਜ਼ੇ ਦੇ ਕਿੰਸਾਨ ਗੱਲ ਹੀ ਵੇ ਸੋ ਤੇ ਇਸ ਤਰ੍ਹਾਂ ਕਰਾਂ ਉਹ ਫਕੀਰਾ ਹਾਂ ਗੱਲ ਯਾਦ ਆ ਗਈ ਆ ਕਿ ਉਹ ਸਵੇਰ ਜੁਲਣਾ ਹੈ ਝੰਡੇਦਾਰ ਹਾਂ ਯਾਰ ਸਵੇਰ ਜੁਲਣਾ ਵੀ ਹੈ ਵੇ ਨਾਲੇ ਟਿਕਟਾਂ ਦਾ ਵੀ ਪਤਾ ਕਰਨਾ ਹੈ ਬਿਲਕੁਲ ਤੇ ਟਿਕਟ ਕਿ ਨਾ ਤੇ ਨਿਕਲਣਾ ਦੁਬਈ ਆ ਇਹੀ ਗੱਲ ਹੈ ਬਿਲਕੁਲ ਤੂੰ ਇਸ ਤਰ੍ਹਾਂ ਕਰ ਨਾ ਤੂੰ ਵੀ ਜੁਲ ਕਰ ਆ ਆਪਣੀ ਤਿਆਰੀ ਸ਼ਿਆਰੀ ਕਰ ਤੇ ਮੈਂ ਵੀ ਆਪਣੀ ਤਿਆਰੀ ਕਰਨਾ ਯਾਰ ਇਹ ਗੱਲ ਤਾਂ ਠੀਕ ਆਖੀ ਹੈ ਉਹ ਜੁਲਾ ਬਾਕੀ ਗੱਲਾਂ ਜਿਹੜੀਆਂ ਨਾ ਸਵੇਰ ਕਰਸਾਂ ਸਵੇਰ ਲੇਟ ਨਾ ਹੋਈ ਨਾ ਉਹ ਸਵੇਰ ਸਵੇਰੇ ਇਨਸ਼ਾਅੱਲਾ ਜੁਲਸਾਂ ਪਰ ਮੇਰੀ ਇਹ ਗੱਲ ਸੁਣ ਦਸੀ ਨਾ ਕਿਸੀਆਂ ਗਰਾਂ ਵਿੱਚ ਯਾਰ ਇਹ ਗੱਲ ਮੈਂ ਵੀ ਸੋਚਣਾ ਆ ਪਰ ਜੁਲਸਾਂ ਉੱਥੋਂ ਹੀ ਜੁਲ ਕੇ ਫੋਨ ਕਰਸਾਂ ਇਹ ਗੱਲ ਸਹੀ ਹੈ ਉੱਥੇ ਪਹੁੰਚ ਕੇ ਤੇ ਫਿਰ ਤਾਂ ਫੋਨ ਕਰਸਾਂ ਸਾਰੇ ਠੀਕ ਹੈ ਇਹ ਗੱਲ ਠੀਕ ਹੈ ਤੁਸੀਂ ਵੀ ਜੁਲੋ ਆਪਣੀ ਤਿਆਰੀ ਕਰੋ ਤੇ ਮੈਂ ਵੀ ਆਪਣੀ ਤਿਆਰੀ ਕਰਾਂ ਠੀਕ ਹੈ ਤੇ ਜਲਦੀ ਕਰ ਸਕੇ ਕਿਉਂਕਿ ਸਵੇਰ ਲੇਟ ਨਾ ਹੋਵਾਂ ਨਾ ਲੇਟ ਨਾ ਹੋਵੇ ਇਨਸ਼ਾਅੱਲਾ ਅਸਲਾਮ ਵਾਲੇਕੁਮ ਵਾਲੇਕੁਮ ਸਲਾਮ ਗਿਰਾ ਭਰਾ ਕੀ ਹਾਲ ਹੈ ਠੀਕ ਹੈ ਉਹ ਖੈਰ ਹੈ ਅਲਹਮਦੁਲਿਲਾ ਮੈਂ ਤੇਰਾ ਹੀ ਇੰਤਜ਼ਾਰ ਕਰਨਾ ਪਿਆ ਆਹ ਨਾ ਜੁਲਾ ਦੇਰ ਹੁੰਦੀ ਹੈ ਵੀ ਆਹ ਫਕੀਰਾ ਮੈਂ ਵੀ ਤੇਰੇ ਦਾ ਹੀ ਜੁਲਣਾ ਆ ਉਹ ਸ਼ਹਿਜ਼ਾਦ ਦੇਖ ਨਾ ਮੈਂ ਇੱਕ ਬੰਦੇ ਕੋਲੋਂ ਬੈਗ ਆਉਂਦਾ ਸੁੱਗਿਆ ਦਾ ਮੇਰੇ ਪੈਸੇ ਅਤੇ ਪਾਸਪੋਰਟ ਇਸ ਵਿੱਚ ਭੇਜਦਾ ਅਤੇ ਆਹ ਜੁਲਾ ਏਜੰਟਾਂ ਦੇ ਕੇ ਆਵਾਂ ਕਿਰਾ ਬਹੁਤ ਸੋਹਣਾ ਕੰਮ ਕੀਤੀ ਅਤੇ ਮੇਰਾ ਪਾਸਪੋਰਟ ਅਤੇ ਪੈਸੇ ਇਸ ਵਿੱਚ ਪਾ ਅਤੇ ਪਤੀ ਸੁਣਿਆ ਰਹਿ ਵਿੱਚ ਚੋਰੀ ਵੀ ਹੋ ਜਾਂਦੀ ਹੈ ਇਸ ਕਰ ਇਹ ਗੱਲ ਹੈ ਠੀਕ ਇਹ ਵੀ ਇਸ ਵਿੱਚ ਪਾ ਛੋੜਨੇ ਆ ਇਤਿਆਤ ਕਰਕੇ ਰੱਖੀ ਮੈਂ ਘਰੇ ਵੀ ਤਾਲਾ ਲਾ ਕੇ ਚੌਕੀਦਾਰ ਵੀ ਕੋਈ ਵੀ ਨਹੀਂ ਆ ਚਲ ਜੁਲਾ ਦੇਰ ਹੁੰਦੀ ਹੈ ਚਲ ਹਾਂ ਜਨਾਬ ਠੀਕ ਹੀ ਗਾਲੀ ਕੋਈ ਨਹੀਂ ਕੰਮ ਸਾਰਾ ਹੋ ਗਿਆ ਜਿਸ ਕੋਲ ਪਾਸਪੋਰਟ ਤਿਆਰ ਹੈ ਪੈਸੇ ਤਿਆਰ ਨੇ ਦਿਓ ਸਟਾਕ ਮੰਗਣੀ ਤੇ ਪਟਾਕ ਪਿਆ ਹਾਂ ਉਹ ਜੀ ਮੇਰਾ 2,00,000 ਰੁਪਇਆ ਤੇ ਪਾਸਪੋਰਟ ਇਸ ਵਿੱਚ ਭੇਜਦਾ ਨੇ ਬਸ ਠੀਕ ਹੈ ਤੁਸੀਂ ਬਗਮ ਰਹੋ ਜਨਾਬ ਕੰਮ ਜਲਦੀ ਕਰਨੇ ਬਹੁਤ ਜਲਦੀ ਕੰਮ ਹੋ ਸੀ ਕੰਮ ਹੋਇਆ ਤੇ ਅੱਛਾ ਬਸ ਵੀ ਜਮਾ ਕਰਾਸਾਂ ਤੇ ਕਾਗਜ਼ ਕੇ ਨਾਸਾਂ ਠੀਕ ਹੈ ਵੀਜ਼ਾ ਓਕੇ ਠੀਕ ਸਾਹਿਬ ਜੀ ਜਿਹੜਾ ਪਹਿਲੇ ਪੈਸੇ ਤੇ ਪਾਸਪੋਰਟ ਦੇ ਸੀ ਉਸ ਤੋਂ ਪਹਿਲੇ ਕੰਮ ਹੋ ਸੀ ਹਾਂ ਲਾਜ਼ਮੀ ਉਸ ਦਾ ਕੰਮ ਪਹਿਲੇ ਹੋ ਸੀ ਠੀਕ ਆ ਹੈ ਇਹ ਕਿਨੋ ਪੈਸੇ ਓ ਜਨਾਬ ਜ਼ਿੰਦਾਬਾਦ ਅੱਛਾ ਅੱਛਾ ਰਕਮ ਪੂਰੀ ਹੈ ਹਾਂ ਜੀ ਇਨਸ਼ਾਅੱਲਾ ਸਾਰੀ ਪੂਰੀ ਹੈ ਕੰਮ ਵੀ ਬਿਲਕੁਲ ਪੂਰਾ ਹੋ ਸੀ ਬਗਾਮ ਪਰ ਬੇਫਿਕਰ ਆ ਤੇ ਪਹਿਲੇ ਕੰਮ ਹੋ ਸੀ ਨਾ ਸਾਡਾ ਦੋਵਾਂ ਦਾ ਪਹਿਲੇ ਇੱਕ ਵਾਰੀ ਹੋ ਸੀ ਜਨਾਬ ਠੀਕ ਹੈ ਕੋਈ ਗਿਲਾ ਨਾ ਰਹੀ ਅੱਛਾ ਹਾਂ ਜਨਾਬ ਹੁਣ ਕਿ ਲੋ ਗ੍ਰਾਮ ਵਿੱਚ ਪਤਾ ਕਰੋ ਸਾਰੇ ਰਿਸ਼ਤੇਦਾਰਾਂ ਯਾਰਾਂ ਦੋਸਤਾਂ ਬੇਲੀਆਂ ਸਾਰਿਆਂ ਪੁੱਛੋ ਜਿਹਨਾਂ ਦਾ ਪਾਸਪੋਰਟ ਤਿਆਰ ਹੈ ਪੈਸੇ ਤਿਆਰ ਨੇ ਤੇ ਮੇਰੀ ਮਰਜ਼ੀ ਹੈ ਇੱਕ ਹੀ ਫਲੈਟ ਤੇ ਭੇਜਾਂ ਸਾਰਿਆਂ ਅੱਲਾ ਦੇ ਵਾਦੇ ਠੀਕ ਹੈ ਕੰਮ ਪੱਕਾ ਉਹ ਜੀ ਉਹ ਮੇਰੇ ਮਾਮੇ ਦਾ ਪੁੱਤਰ ਹੈ ਬੜੇ ਗਰੀਬ ਨੇ ਉਹਨਾਂ ਖੜਨੇ ਹਾਂ ਗੱਲ ਬੜੀ ਕਾਰੇ ਦੀ ਕੀਤੀ ਬੜਾ ਸਵਾਬੇ ਦਾ ਕੰਮ ਹੈ ਤੁਸੀਂ ਜੋ ਕਰੋ ਉਹ ਸਾਫ ਉਹ ਪਾਸਪੋਰਟ ਤੇ ਪੈਸੇ ਕਹਿਣ ਕੇ ਮੇਰੇ ਦਫ਼ਤਰ ਵੀ ਪਹੁੰਚੇ ਤਾਂ ਜੇ ਸਾਰਾ ਯਕੀ ਫਲੈਟ ਹੋਵੇ ਅੱਲਾ ਅੱਲਾ ਤੇ ਖੈਰ ਸੱਲਾ ਮੇਰਾ ਪਾਸਪੋਰਟ ਚੈੱਕ ਕਰਨਾ ਤੁਸੀਂ ਪੈਸੇ ਮੈਂ ਕੱਲ ਪਰਸੋਂ ਤੁਸਾਂ ਦਫ਼ਤਰ ਆਇਆ ਪੈਸੇ ਚਾਰਜ ਸੀ ਸਾਹਿਬ ਜੀ ਮੇਰੇ ਚਾਚੇ ਦਾ ਪੁੱਤਰ ਹੈ ਕਿ ਬਹੁਤ ਗਰੀਬ ਹੈ ਤੇ ਉਸ ਦਾ ਵੀ ਕੋਈ ਕਰਨੇ ਆ ਉਹ ਜਨਾਬ ਮੈਂ ਆਖਣਾ ਲੜਾ ਨਾ ਕਰੋ ਚਾਚੇ ਦਾ ਮਾਮੇ ਦਾ ਪੁੱਫੀ ਦਾ ਕੋਈ ਯਾਰ ਬੇਲੀ ਹੈ ਉਸ ਆਖੋ ਬਸ ਬੋਰਡ ਪੈਸੇ ਆਣੇ ਸਾਰਿਆਂ ਇਕੱਠਾ ਭੇਜਾਂ ਠੀਕ ਹੈ ਤੇ ਮੈਂ ਰੋਜ਼ ਰੋ ਪਿੱਛੇ ਨਾ ਫੇਰ ਲੱਗਦਾ ਸਾਹਿਬ ਜੀ ਇਨਸ਼ਾਅੱਲਾ ਅਸੀਂ ਟਾਈਮ ਮੇਰੇ ਕੋ ਭੂ ਕਾਲਤੇ ਇਨਸ਼ਾਅੱਲਾ ਅਸੀਂ ਕੋਸ਼ਿਸ਼ ਕਰਨੀ ਹੈ 10 ਰੁਪਏ ਇੰਤਜ਼ਾਰ ਕਰਸਾਂ ਅੱਛਾ ਠੀਕ ਹੈ ਉਹ ਜਲਦੀ ਸ਼ਾਬਾਸ਼ੀ ਮਾਂ ਇਜਾਜ਼ਤ ਚਾਹੀਦੀ ਹੈ ਬਸ ਜੁਲਣਾ ਮੇਰੇ ਕੋ ਟਾਈਮ ਭੂ ਥੋੜੇ ਨਾ ਉਹ ਨਾ ਜੀ ਨਾ ਪਿਛਲੀ ਦਫਾ ਵੀ ਤੁਸੀਂ ਰੋਟੀ ਤੋਂ ਬਗੈਰ ਗਏ ਹੋ ਇਸ ਦਫਾ ਤੇ ਰੋਟੀ ਖਾ ਕੇ ਜੁਲਸੋ ਰੋਟੀ ਤਿਆਰ ਹੈ ਨਾ ਜੀ ਨਾ ਮੇਰੇ ਕੋ ਟਾਈਮ ਭੂ ਥੋੜਾ ਹੈ ਇਜਾਜ਼ਤ ਚਾਹੀਦੀ ਮਾਂ ਉਹ ਨਾ ਜੀ ਨਾ ਸਾਹਿਬ ਜੀ ਤੁਸੀਂ ਰੋਟੀ ਖਾ ਕੇ ਜੁਲਿਓ
ਇਸ ਤੇ ਕਦੇ ਕਿਸੇ ਵਪਾਰੀ ਦਾ ਵੀ ਨਹੀਂ ਪੁੱਛਿਆ ਤੇ ਅੱਜ ਤੁਸੀਂ ਰੋਟੀ ਲਾਜ਼ਮੀ ਖਾ ਕੇ ਜੁੜੇ ਤੁਸੀਂ ਤਾਂ ਬੜੇ ਖੁਸ਼ ਨਸੀਬ ਹੋ ਜਿਹੜਾ ਇਸ ਰੋਟੀ ਦਾ ਤੁਸੀਂ ਪੁੱਛਿਆ ਮਾਸ਼ਾ ਅੱਲਾ ਮਾਸ਼ਾ ਅੱਲਾ ਅੱਛਾ ਅੱਛਾ ਬੜੇ ਅੱਛੇ ਲੋਕ ਆਓ ਫਿਰ ਕੰਮ ਕਮਾ ਰੋਟੀ ਦਾ ਟਾਈਮ ਮੇਰੇ ਕੋ ਬੜਾ ਛੋੜਿਆ ਆਓ ਅੱਗੇ ਹੋ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਨਿੱਕਿਆ ਕੀ ਹਾਲ ਹੈ ਸੁਜ਼ੂਕੀ ਸੁਜ਼ੂਕੀ ਵੇਚੀ ਹੈ ਯਾਰਾ ਅਸੀਂ ਤਾਂ ਸੁਬਹਾ ਜੁਲਨੇ ਹਾਂ ਇਨਸ਼ਾਅੱਲਾ ਟਿਕਟਾਂ ਵਾਸਤੇ ਮੈਂ ਤਾਂ ਜੁਲਣਾ ਹੁਣ ਘਰੇ ਹਾਂ ਤਿਆਰੀ ਸ਼ਿਆਰੀ ਕਰ ਸਾਂ ਸੁਬਹਾ ਤਾਂ ਸਭ ਪਹੁੰਚਣਾ ਟਿਕਟ ਸ਼ਿਕਟ ਕਰਨੇ ਠੀਕ ਹੈ ਤੂੰ ਵੀ ਆਪਣੇ ਉਸਤਾਦ ਦਾ ਪਤਾ ਕਰ ਯਾਰਾ ਗੱਡੀ ਵੇਚੀ ਜਾਂ ਨਹੀਂ ਵੇਚੀ ਅਲਾ ਜੀ ਤੁਸੀਂ ਜੁਲੋ ਆਪਣੇ ਘਰੇ ਹਾਂ ਮੈਂ ਜੁਲਣਾ ਆਪਣੇ ਉਸਤਾਦ ਦਾ ਹਾਂ ਪਤਾ ਕਰ ਠੀਕ ਹੈ ਤੇ ਕੋਈ ਹੋਰ ਨਵੀਂ ਤਾਜ਼ਾ ਨਵੀਂ ਤਾਜ਼ਾ ਇਹ ਵੀ ਕਿ ਮਾਲਕ ਮਕਾਨ ਆਏ ਆ ਅੱਛਾ ਤੇ 6 ਮਹੀਨੇ ਦਾ ਕਿਰਾਇਆ ਪਿਆ ਮੰਗਦਾ ਹੈ ਤੋਬਾ ਤੋਬਾ ਨਾਉਜ਼ ਬਿੱਲਾ ਅੱਲਾ ਮਾਫੀ ਦੇਵੇ ਮਾਲਕ ਮਕਾਨ ਤੇ ਮਕਾਨ ਇੱਥੇ ਨੇ ਅਸਾਂ ਲਾਲ ਨਹੀਂ ਖੜਨੇ ਅਸਾਂ ਵੈਣਾ ਹੈ ਯੂਰਪ ਤੇ ਚਲੋ ਤਿਆਰੀ ਕਰੋ ਹਾਂ ਇੱਕ ਗੱਲ ਯਾਦ ਆਈ ਹੈ ਫਜ਼ਲ ਦੀ ਤਨਖਾਹ ਬਕਾਇਆ ਹੈ ਬੜਾ ਵਫਾਦਾਰ ਬੰਦਾ ਆ ਉਸ ਤਾਕਤ ਆ ਕਰਸਾਂ ਬਕਾਇਆ ਅੱਲਾ ਹਾਫਿਜ਼ ਤੇਰੀ ਤਨਖਾਹ ਇਹ ਤੇਰਾ ਹੱਕ ਠੀਕ ਹੈ ਸਾਹਿਬ ਜੀ ਇਹ ਤੇਰੀ ਤਨਖਾਹ ਤੇਰੀ ਮਿਹਨਤ ਬੜੀ ਮਿਹਰਬਾਨੀ ਤੇ ਇਹ ਤੇਰਾ ਇਨਾਮ 1,00,000 ਰੁਪਇਆ ਇਨਾਮ ਇਹ ਤੇਰੀ ਵਫਾਦਾਰੀ ਦਾ ਸਲਾਮ ਹੈ ਮੈਂ ਅੱਜ ਤੈਨੂੰ ਕਦੇ ਕਿਸੇ ਨੂੰ ਮਾਫ਼ ਨਹੀਂ ਕੀਤਾ ਪਰ ਤੂੰ ਦਿਲੋਂ ਚੰਗਾ ਲੱਗਾ ਦਿਲੋਂ ਸਾਫ਼ ਹੈ ਵਫਾਦਾਰੀ ਵਾਲੇ ਬੱਚੇ ਬਹੁਤ ਅਲਾ ਕੋਈ ਗਲਤੀ ਬਤਾ ਕੀ ਹੋਈ ਤੇ ਅੱਲਾ ਹਾਫਿਜ਼ ਮਾਫ਼ ਕਰ ਇਹ ਖਿਆਲ ਤੇ ਬੇ ਸਾਹਿਬ ਜੀ ਇਨਸਾਨ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿਸ ਮੋੜ ਤੇ ਮੁਕਲਾ ਸੀ ਤੁਸੀਂ ਕਿਹੜੇ ਜੁਲੇ ਹੋ ਹਾਂ ਅਸੀਂ ਬਹੁਤ ਜੁਲਦੇ ਹਾਂ ਨਾ ਜਾਣੇ ਖੁਦਾ ਬੋੜੀ ਕਦੋਂ ਆਵਾਂ ਆ ਕਾਂ ਨਾ ਕਾਂ ਆਲੇ ਬਲ ਗਏ ਬੇ ਐਮਰਜੈਂਸੀ ਪੈ ਗਈ ਹੈ ਜੋ ਕੋਈ ਪੁੱਛੇ ਤਾਂ ਉਹ ਸਭ ਕਹਿੰਦੇ ਕਿਸੇ ਐਮਰਜੈਂਸੀ ਵਿੱਚ ਤੇ ਤੁਸੀਂ ਇੰਤਜ਼ਾਰ ਕਰੋ ਅੱਛਾ ਅੱਛਾ ਅੱਲਾ ਕਰਸੀ ਪੇ ਤੋ ਤੇ ਮੁਰਸੋ ਕਦੋਂ ਤੱਕ ਸਾਹਿਬ ਜੀ ਮੁੰਨੇ ਦਾ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਕਿੰਨੇ ਜਲਦੀ ਪਹੁੰਚ ਜਾਣਾ ਲੱਗਣ ਠੀਕ ਹੈ ਸਾਹਿਬ ਜੀ ਮੈਂ ਦੱਸ ਛੋੜ ਸਾਉਣਾ ਜਿਹੜਾ ਵੀ ਆਇਆ ਠੀਕ ਹੈ ਤੁਸੀਂ ਬੇਫਿਕਰ ਹੋ ਕੇ ਚਲੋ ਅੱਛਾ ਅਸੀਂ ਵੀ ਜੁਲਨੇ ਆ ਠੀਕ ਹੈ ਸਾਹਿਬ ਜੀ ਫਜ਼ਲੂ ਆਪਣਾ ਖਿਆਲ ਰੱਖੀ ਰੋਲਾ ਸ਼ਲਾ ਕਿਸੇ ਨਾਲ ਨਾ ਕਰੀ ਝਗੜਾ ਵੀ ਤੂੰ ਕਿਸੇ ਨਾਲ ਨਾ ਕਰੀ ਓ ਨਾ ਨਾ ਮੈਂ ਕਿਸੇ ਨਾਲ ਕਿਉਂ ਝਗੜ ਸਾ ਮਾ ਕੀ ਜ਼ਰੂਰਤ ਹੈ ਝਗੜਾ ਕਰਨ ਦੀ ਅੱਛਾ ਇੱਕ ਗੱਲ ਹੋਰ ਸੁਣ ਅਸਾਂ ਦੀ ਆਪਸ ਵਿੱਚ ਨੋਕ ਜੋਕ ਹੁੰਦੀ ਰਹੀ ਤੇ ਕੋਈ ਗਲਤੀ ਕੁਤਾਈ ਹੋਈ ਤੇ ਮਾਫ ਕਰੀ ਹਾਂ ਫਜ਼ਲੂ ਕੋਈ ਸਾਡੇ ਕੋਲੋਂ ਗਲਤੀ ਕੀਤੀ ਹੋਈ ਤੇ ਮਾਫ ਕਰੀ ਨਾ ਨਾ ਸਾਹਿਬ ਜੀ ਤੁਸਾਂ ਕੋਲੋਂ ਕੀ ਗਲਤੀ ਹੋਈ ਹੈ ਜੀ ਤੁਸਾਂ ਕੋਲੋਂ ਤੇ ਕੋਈ ਗਲਤੀ ਨਹੀਂ ਆਈ ਬਸ ਠੀਕ ਹੈ ਫਜ਼ਲੂ ਅੱਲਾ ਹਾਫਿਜ਼ ਠੀਕ ਹੈ ਸਾਹਿਬ ਜੀ ਅੱਲਾ ਹਾਫਿਜ਼ ਅੱਲਾ ਹਾਫਿਜ਼ ਜੀ ਬਾਏ ਸ਼ਾਮੀ ਇੱਕ ਇੰਜ ਲਿਓ ਅੰਦਰ ਤਰੇ ਸੂਟ ਲਾ ਦਿਓ
ठीक है जी। कार्ड दो जी, पकाया एक लेक्चर में कार्ड। अच्छा मेरे को ये वे कार्ड ठीक है। एक कार्ड एक सूट पकाया कर छोड़ना शामी एक एंजुलो ठीक है। अच्छा ठीक है, मैं फिर जुलना पैसे तो होए देने जो सूटा दे ना। हां जी पैसे होए देने ठीक है। एक्शन चलो ठीक है जी। ठीक है मेहरबानी जी। अस्सलाम ठीक है अल्लाह मेहरबानी। एक्शन चलो ठीक है जी। ठीक है जी मेहरबानी। मैं फिर गया ठीक है कुर्बानी अल्लाह वाले। शामी तो ना आ मैं फिर कल ही आ सा। ठीक है कल के जुड़ो तैयार हो सुन। अच्छा सुनाओ तुसी किस तरह आए हो? वो असी पहले दफ्तर विच गए हां ते दफ्तर बंद है उथे। मैं साखे जरा घर पता करने हां उथे ही हो सुन। ਫਿਰ ਅਸਾਂ ਫਕੀਰ ਤੇ ਮੇਰੇ ਨਾਲੇ ਆ ਰਹੇ ਆ। ਮੈਂ ਕਿਹਾ ਪਤਾ ਕਰਨੇ ਘਰ ਹੀ ਉਸ ਉੱਥੇ ਗੱਲਬਾਤ ਕਰਕੇ ਮਿਲੇ। ਉਹ ਦਰਅਸਲ ਵਿੱਚ ਗੱਲ ਇਹ ਵੇ ਕਿ ਸਾਹਿਬ ਕਿਸੇ ਐਮਰਜੈਂਸੀ ਵਿੱਚ ਬਾਹਰ ਗਏ ਦੇ ਨੇ। ਉਹ ਖੈਰ ਜੀ ਬਾਹਰ ਗਏ ਦੇ ਤੇ ਕੋਈ ਮਸਲਾ ਨਹੀਂ, ਅਸੀਂ ਇੰਤਜ਼ਾਰ ਕਰਕੇ ਹੁੰਦੇ ਹਾਂ। ਆ ਜਾਓ ਸੁਣ ਕਿਹੜਾ ਇੰਨਾ ਟਾਈਮ ਲੱਗ ਸੀ, ਪਰ 10 ਮਿੰਟਾਂ ਤੱਕ ਤਿਆਰ ਹੈ ਸੁਣਨਾ ਸਾਹਿਬ ਨੂੰ। ਉਹ ਨਾ ਯਾਰ ਮੇਰੇ ਆਖਣੇ ਦਾ ਮਤਲਬ ਇਹ ਵੇ ਕਿ ਬਾਹਰ ਦੇ ਮੁਲਕ ਗਏ ਦੇ ਨੇ। ਉਹ ਬਾਹਰ ਦੇ ਮੁਲਕ ਗਏ ਜੀ ਤੇ ਮੇਰਾ 2 ਲੱਖ ਰੁਪਇਆ। ਉਹ ਫਕੀਰਿਆ ਤੇਰਾ 2 ਲੱਖ, ਉਹ ਮੇਰੇ ਤੇ 4 ਲੱਖ ਦੀਆਂ ਦੇ ਦਾਨ ਕਿਸੇ ਨੂੰ ਉਹ ਵੀ ਧਾਰੇ ਤੇ ਵੇਚ ਰਿਹਾ 2.5 ਲੱਖਾਂ ਦਾ, ਮੇਰਾ ਕੀ ਹੋ ਸੀ? ਗੱਲਾਂ ਦਾ ਤੁਸਾਂ ਦਾ ਕੀ ਹੋ ਸੀ? ਪਰ ਸਾਹਿਬ ਆਖਿਆ ਜਿਹੜਾ ਇਸਤਰੀ ਹੈ ਨਾ ਚਾਬੀ ਦੇਣੀ ਹੈ ਮਾਲਕ ਮਕਾਨ ਆ, ਤੇ ਅੱਜ ਮੇਰਾ ਖਿਆਲ ਟਾਈਮ ਬਰਾਬਰ ਹੈ। ਉੱਠੋ ਜੁਲਾ ਨਿਕਲੋ ਇਸੋ ਤੇ ਮੈਂ ਵੀ ਉਸਾ ਚਾਬੀ ਮੋੜ ਕੇ ਦੇਵਾਂ। ਚਲੋ ਚਲੋ ਉੱਠੋ। ਅਸੀਂ ਨਾ ਜੁਲਦੇ, ਅਸਾਂ ਦੇ ਪੈਸੇ ਤੋਂ 2 ਲੱਖ ਰੁਪਏ ਮੋੜ ਕੇ ਦੋ। ਚਲੋ ਸੁਣ ਅਸੀਂ ਤਾਂ ਹੀ ਜਾਂਦੇ ਜੁਲਦੇ, ਸਾਡੇ ਪੈਸੇ ਦੋ। ਚਲੋ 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 ਨਿਕਲੋ ਬਾਹਰ, ਚਲੋ ਨਿਕਲੋ ਬਾਹਰ, ਬਸ ਨਿਕਲੋ ਗਾ। ਚਲੋ ਮੈਂ ਤਾਲੇ ਲਾਵਾਂ ਇਸਾਂ। ਚਾਬੀ ਦੇ ਕੇ ਸਾਨਾ ਸ਼ਹਿਜ਼ਾਦ ਕਿਉਂ ਲਈ? ਅਸੀਂ ਦੁਬਈ ਨਾ ਜੁਲਦੇ, ਅਸੀਂ ਦੁਬਈ ਨਾ ਜੁਲਦੇ, ਅਸਾਂ ਪੈਸੇ ਚਾਹੀਦੇ। ਉੱਠੋ ਪੈਸੇ ਵੀ ਗਏ, ਅਸੀਂ ਦੁਬਈ ਨਾ ਜੁਲਦੇ ਨਾ ਜੁਲਦੇ ਦੁਬਈ ਆ।